ਹਾਂਜੀ ਬਾਬੇ, ਜੇਕਰ ਤੁਸੀਂ ਕਦੇ ਕੰਪਿਊਟਰ ਯੂਜ਼ ਕੀਤੇ ਫਿਰ ਪੱਕੀ ਗੱਲ ਆ ਕਿ ਤੁਹਾਨੂੰ ਪਤਾ ਹੋਊਗਾ ਕਿ ਉਹਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਪਾਰਟਸ ਹੁੰਦੇ ਆ, ਜਿਵੇਂ ਕਿ ਮਦਰਬੋਰਡ, ਰੈਮ, ਪ੍ਰੋਸੈਸਰ, SSD ਜਾਂ ਫਿਰ ਹਾਰਡ ਡਰਾਈਵ, ਜੋ ਵੀ ਤੁਸੀਂ ਕਹਿਣਾ, ਗ੍ਰਾਫਿਕ ਕਾਰਡ, ਇਦਾਂ ਦੇ ਹੋਰ ਵੀ ਕਾਫੀ ਜ਼ਿਆਦਾ ਪਾਰਟਸ ਹੁੰਦੇ ਆ। ਪਾਵਰ ਸਪਲਾਈ ਜਿਵੇਂ ਕਾਫੀ ਜ਼ਿਆਦਾ ਇੰਪੋਰਟੈਂਟ ਆ। ਹੁਣ ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜ਼ਰੂਰੀ ਦੋ ਚੀਜ਼ਾਂ ਹੁੰਦੀਆਂ। ਸਭ ਤੋਂ ਪਹਿਲੀ ਹੋ ਗਈ ਆਪਣੇ ਮਦਰਬੋਰਡ, ਦੂਸਰੇ ਤੇ ਆਉਂਦੇ ਆ ਕਿ ਆਪਾਂ ਪ੍ਰੋਸੈਸਰ ਕਿਹੜਾ ਚੂਜ਼ ਕਰਦੇ ਆ। ਹੁਣ ਉਹਦੇ ਵਿੱਚ ਫਿਰ ਕੁਐਸਚਨ ਆ ਜਾਂਦਾ ਕਿ ਪ੍ਰੋਸੈਸਰ ਚੂਜ਼ ਕਿਵੇਂ ਕਰਨਾ ਜਾਂ ਫਿਰ ਕਦੇ ਸੋਚਿਆ ਹੋਵੇ ਕਿ ਉਹਨਾਂ ਦੀ ਨੇਮਿੰਗ ਸਕੀਮ ਕਿਵੇਂ ਚੱਲਦੀ ਆ। ਹੁਣ ਮਾਰਕੀਟ ਦੇ ਵਿੱਚ ਪ੍ਰੋਸੈਸਰਸ ਲਈ ਦੋ ਕੰਪਨੀਆਂ ਮੇਨਲੀ ਚੱਲਦੀਆਂ ਪਈਆਂ, ਇੰਟੈਲ ਐਂਡ AMD। ਹੁਣ ਉਹਨਾਂ ਦੇ ਵਿੱਚ ਨੇਮਿੰਗ ਸਕੀਮ ਹੁੰਦੀ ਆ ਕਿ ਉਹਨਾਂ ਨੇ ਨਾਮ ਕਿਵੇਂ ਦਿੱਤਾ ਹੋਇਆ, ਉਹ ਨਾਮ ਕਿਵੇਂ ਦਿੰਦੇ ਆ, ਉਹ ਵਾਲੀ ਚੀਜ਼ ਦੇ ਬਾਰੇ ਆਪਾਂ ਗੱਲ ਕਰਾਂਗੇ। ਹੁਣ ਐਗਜ਼ਾਮਪਲ ਲੈ ਲਈਏ i7 11800H। ਹੁਣ ਉਹਦੇ ਵਿੱਚ ਕੀ ਆ, i7 ਪ੍ਰੋਸੈਸਰ 11th ਜਨਰੇਸ਼ਨ ਆ, 800 ਮਿਡ ਰੇਂਜ ਪ੍ਰੋਸੈਸਰ ਹੋ ਗਿਆ। H ਦਾ ਮਤਲਬ ਹਾਈ ਪਰਫਾਰਮੈਂਸ ਆ, ਪਲੱਸ ਲੈਪਟਾਪ ਪ੍ਰੋਸੈਸਰ ਆ। ਤੁਸੀਂ ਵੀ ਸਿਰਫ ਨੇਮ ਤੋਂ ਸਾਰੀ ਦੀ ਸਾਰੀ ਡਿਟੇਲ ਕੱਢ ਸਕਦੇ ਆ ਕਿ ਪ੍ਰੋਸੈਸਰ ਤੁਹਾਡੇ ਵਾਸਤੇ ਵਧੀਆ ਹੈਗਾ ਕਿ ਨਹੀਂ ਹੈਗਾ, ਤੁਸੀਂ ਆਪਦੇ ਮਦਰਬੋਰਡ ਦੇ ਵਿੱਚ ਯੂਜ਼ ਕਰ ਸਕਦੇ ਆ ਕਿ ਨਹੀਂ। ਇਹ ਕਾਫੀ ਜ਼ਿਆਦਾ ਕੁਐਸਚਨਸ ਆ ਜਾਂਦੇ। ਹੁਣ ਇਸੇ ਚੀਜ਼ ਬਾਰੇ ਗੱਲ ਕਰਨੀ ਹੈ ਕਿ ਇੰਟੈਲ ਦੀ ਨੇਮਿੰਗ ਸਕੀਮ ਕੀ ਆ ਤੇ AMD ਦੀ ਨੇਮਿੰਗ ਸਕੀਮ ਕੀ ਆ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਤੁਹਾਡੇ ਵਾਸਤੇ ਕਿਹੜਾ ਵਧੀਆ, ਦੋਨਾਂ ਦੇ ਵਿੱਚੋਂ ਅਸਲ 'ਚ ਹੈ ਕਿਹੜਾ ਵਧੀਆ, ਉਹ ਸਾਰੀ ਗੱਲਬਾਤ ਕਰਾਂਗੇ। ਨਾਲੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਆਪਾਂ ਅਗਲੀਆਂ ਵੀਡੀਓਜ਼ ਇਸੇ ਚੀਜ਼ ਬਾਰੇ ਲੈ ਕੇ ਆ ਰਹੇ ਹਾਂ ਕਿ ਮਦਰਬੋਰਡ ਕਿਵੇਂ ਚੂਜ਼ ਕਰਨਾ, ਕਿਹੜੀ ਰੈਮ ਹੋਣੀ ਚਾਹੀਦੀ ਹੈ, ਰੈਮ ਦੇ ਵਿੱਚ ਡਿਫਰੈਂਸਿਸ ਕੀ ਹੈਗੇ ਆ, ਮਦਰਬੋਰਡ ਦੇ ਵਿੱਚ ਕਿਹੜੇ ਡਿਫਰੈਂਸਿਸ ਹੁੰਦੇ ਆ, ਕਿਹੜਾ ਮਦਰਬੋਰਡ ਚੂਜ਼ ਕਰਨਾ, GPU ਦੇ ਵਿੱਚ ਕਿਹੜਾ GPU ਵਧੀਆ, AMD ਦਾ ਵਧੀਆ, NVIDIA ਦਾ ਵਧੀਆ। ਨਾਰਮਲ ਜੀ ਗੱਲ ਆ। ਫਿਰ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਸੀਂ ਗਲਤੀ ਨਾ ਕਰੋ ਤੇ ਨਾਲੇ ਥੋੜੀ ਬਹੁਤੀ ਇਨਫੋਰਮੇਸ਼ਨ ਐਕਸਟਰਾ ਹੋ ਜਾਊਗੀ, ਵਧੀਆ ਰਹਿੰਦੀ ਹੈ, ਕਿਉਂਕਿ knowledge is key। ਸੋ ਆਪਾਂ ਇਹਨਾਂ ਚੀਜ਼ਾਂ ਬਾਰੇ ਕਰਦੇ ਹਾਂ ਗੱਲ। ਵਿਦਆਊਟ ਐਨੀ ਫਰਦਰ ਡੂ ਲੈਟਸ ਗੈਟ ਸਟਾਰਟਡ। ਆਪਾਂ ਨੂੰ ਬਸ ਪੈਨ ਐਂਡ ਪੇਪਰ ਚਾਹੀਦਾ, ਤੁਸੀਂ ਜੇ ਰੱਖਣਾ ਠੀਕ ਹੈ, ਨਹੀਂ ਤਾਂ ਇਸ ਵੀਡੀਓ ਨੂੰ ਸੇਵ ਕਰ ਲਿਓ ਤਾਂ ਕਿ ਫਿਰ ਇਨ ਫਿਊਚਰ ਤੁਸੀਂ ਇਸ ਵੀਡੀਓ ਤੋਂ ਦੇਖ ਕੇ ਤੁਹਾਨੂੰ ਪਤਾ ਲੱਗ ਸਕੇ ਕਿ ਐਕਚੁਅਲ ਦੇ ਵਿੱਚ ਇੰਟੈਲ ਐਂਡ AMD ਦੀ ਨੇਮਿੰਗ ਸਕੀਮ ਕਿਵੇਂ ਆ, ਕਿਵੇਂ ਪਤਾ ਲੱਗੂਗਾ ਵਧੀਆ ਹੈਗਾ ਕਿ ਨਹੀਂ। ਸਾਰੀ ਕਰਦੇ ਹਾਂ ਗੱਲਬਾਤ, ਆ ਜਾਓ। ਫਿਰ ਕਾਪੀ ਤੇ ਆਪਾਂ ਸਭ ਤੋਂ ਪਹਿਲਾਂ ਇੱਕ ਸਾਈਡ ਤੇ ਲਿਖ ਲੈਂਦੇ ਆ ਇੰਟੈਲ ਤੇ ਇੱਕ ਪਾਸੇ ਲਿਖ ਲੈਂਦੇ ਆ AMD। ਹੁਣ ਆਪਾਂ ਇੰਟੈਲ ਤੋਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਦਾ ਦੱਸ ਦਿੰਦਾ ਕਿ ਮੇਰੇ ਕੋਲੇ ਪ੍ਰੋਸੈਸਰ ਕਿਹੜਾ ਹੈਗਾ। ਮੇਰੇ ਕੋਲੇ ਹੈਗਾ i7 11800H। ਇਹ ਮੇਰਾ ਆਪਦਾ ਪ੍ਰੋਸੈਸਰ ਹੈ। ਮੇਰਾ ਨਹੀਂ, ਮਤਲਬ ਕਿ ਮੇਰੇ ਲੈਪਟਾਪ ਦਾ ਕੀ ਹੋ ਗਿਆ, ਮੇਰੇ 'ਚ ਥੋੜਾ ਪ੍ਰੋਸੈਸਰ। ਅੱਛਾ, ਹੁਣ ਇਹ ਆਪਾਂ ਐਗਜ਼ਾਮਪਲ ਵਾਸਤੇ ਨਹੀਂ ਲਵਾਂਗੇ ਕਿਉਂਕਿ ਆਪਾਂ ਪਹਿਲਾਂ ਕਿਉਂਕਿ ਲੈਪਟਾਪ ਪ੍ਰੋਸੈਸਰ ਆ। ਸੋ ਜਿਹੜਾ ਆਪਾਂ ਮੇਨ ਗੱਲ ਕਰਨੀ ਹੈ ਉਹ ਹੈਗੀ ਆ ਡੈਸਕਟਾਪ ਪ੍ਰੋਸੈਸਰ। ਸਭ ਤੋਂ ਪਹਿਲਾਂ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਸੋ ਉਹਦੇ ਵਾਸਤੇ ਆਪਣੇ ਕੋਲੇ ਐਗਜ਼ਾਮਪਲ ਹੈਗੀ ਆ, ਆਪਾਂ ਲੈ ਲੈਂਦੇ ਹਾਂ i9 13900K। ਇਹ ਆ ਗਿਆ। ਹੁਣ ਸਭ ਤੋਂ ਪਹਿਲਾ ਲੈਟਰ ਆਪਣੇ ਕੋਲੇ i9 ਆ ਜਾਂਦਾ, ਉਹਦਾ ਕੀ ਮਤਲਬ ਆ i3 i5 i7 i9। i3 ਸਭ ਤੋਂ ਘੱਟ ਪਰਫਾਰਮੈਂਸ, ਫਿਰ i5, ਫਿਰ i7, ਫਿਰ i9। ਨਾਰਮਲ ਜੀ ਗੱਲ ਆ। ਹੁਣ ਇਹਦੇ ਵਿੱਚ ਇੱਕ ਚੀਜ਼ ਧਿਆਨ ਰੱਖਣੀ ਪੈਂਦੀ ਆ, ਅਗਲੀ ਚੀਜ਼ ਹੈਗੀ ਆ ਉਹ ਹੈਗੀ ਆ ਆਪਣੇ ਕੋਲੇ, ਫਿਰ ਉਸ ਤੋਂ ਬਾਅਦ ਆ ਜਾਂਦਾ ਆਹ ਵਾਲਾ ਨੰਬਰ 13। ਇੱਥੇ 13 ਇਹ ਹੋ ਗਈ ਆਪਣੀ ਜਨਰੇਸ਼ਨ। ਕਰੰਟਲੀ 14th ਚੱਲਦੀ ਪਈ ਆ। 14th ਇਸ ਵਕਤ ਹਾਈਐਸਟ ਜਨਰੇਸ਼ਨ ਇਸ ਵਕਤ ਚੱਲਦੀ ਪਈ ਆ। ਸੋ ਇਹਦੇ ਵਿੱਚ ਇੱਕ ਚੀਜ਼ ਧਿਆਨ ਰੱਖਣੀ ਆ, ਜੇਕਰ ਹੁਣ ਆਪਾਂ ਗੱਲ ਕਰਦੇ ਹਾਂ ਜਨਰੇਸ਼ਨ ਦੇ ਅਕੋਰਡਿੰਗਲੀ, i7 5th ਜਨਰੇਸ਼ਨ, i3 12th ਜਨਰੇਸ਼ਨ। ਆਲਮੋਸਟ ਇਹਦੇ ਨੂੰ ਹੋ ਸਕਦਾ ਇਹਦੋਂ ਇੱਥੇ ਬਰਾਬਰ ਹੋਵੇ, ਹੋ ਸਕਦਾ ਇਹਦੇ ਤੋਂ ਉੱਪਰ ਚਲੀ ਜਾਵੇ, ਜਸਟ ਬਿਕੋਜ਼ ਕਿ ਇਹ ਆਪਾਂ ਕਹਦੇ 7 ਸਾਲ ਪਹਿਲਾਂ ਆਇਆ ਸੀ ਤੇ ਇਹ 7 ਸਾਲ ਨਵਾਂ। ਸੋ i3 i7 ਨੂੰ ਬੀਟ ਕਰ ਸਕਦਾ ਜਸਟ ਬਿਕੋਜ਼ ਆਫ ਦ ਜਨਰੇਸ਼ਨ। ਸੋ ਇਸ ਚੀਜ਼ ਦਾ ਧਿਆਨ ਰੱਖਿਓ। ਬਾਕੀ ਚੀਜ਼ਾਂ ਦਾ ਕਿਵੇਂ ਪਤਾ ਲੱਗੂਗਾ ਉਹਦੇ ਬਾਰੇ ਆਪਾਂ ਕਰਦੇ ਹਾਂ ਗੱਲ। ਹੁਣ 13 ਤਾਂ ਆਪਾਂ ਜਨਰੇਸ਼ਨ ਹੋ ਗਈ। ਫਿਰ ਉਸ ਤੋਂ ਬਾਅਦ ਆਪਣੇ ਕੋਲੇ ਜਿਹੜਾ ਵੱਡਾ ਨੰਬਰ ਆ ਗਿਆ ਉਹ ਹੋ ਗਿਆ 900। ਹੁਣ 900 ਮਤਲਬ ਕਿ ਇਹ 7 ਤੋਂ 9 ਦੇ ਆਸ-ਪਾਸ ਹੁੰਦਾ ਯੂਜੂਅਲੀ। ਇਹਨਾਂ ਦੋਨਾਂ ਦੇ ਵਿੱਚ ਜਨਰੇਸ਼ਨ ਮਤਲਬ ਕਿ ਸਾਰਿਆਂ ਦੇ ਵਿੱਚ ਹੀ ਹਾਈਐਸਟ ਇਜ਼ ਦ ਬੈਸਟ। ਠੀਕ ਹੈ, ਨਾਰਮਲ ਜੀ ਗੱਲ ਆ ਕਿ ਜਿੰਨਾ ਵੱਡਾ ਨੰਬਰ ਹੋਊਗਾ ਉਨਾ ਜ਼ਿਆਦਾ ਵਧੀਆ ਪ੍ਰੋਸੈਸਰ ਹੋਊਗਾ, ਉਨਾ ਜ਼ਿਆਦਾ ਪਾਵਰਫੁਲ ਹੋਊਗਾ। ਫਿਰ ਉਸ ਤੋਂ ਬਾਅਦ ਆਪਣੇ ਕੋਲੇ ਗੱਲ ਆ ਜਾਂਦੀ ਹੈ ਜੀ ਲੈਟਰ ਦੀ, ਜਿਹੜਾ ਲਾਸਟ ਤੇ K ਆ। ਹੁਣ ਇਹਦੇ ਵਿੱਚ K ਦਾ ਕੀ ਮਤਲਬ ਆ, ਓਵਰਕਲੌਕਿੰਗ। K ਦਾ ਮਤਲਬ ਹੈ ਕਿ ਓਵਰਕਲੌਕਿੰਗ ਐਬਿਲਿਟੀਜ਼ ਹੈਗੀਆਂ। ਫਿਰ ਉਸ ਤੋਂ ਬਾਅਦ ਆ ਜਾਂਦਾ ਜੀ F ਦਾ ਮਤਲਬ ਕਿ ਨੋ ਇੰਟੀਗ੍ਰੇਟਿਡ ਗ੍ਰਾਫਿਕਸ। ਨੋ ਇੰਟੀਗ੍ਰੇਟਿਡ ਗ੍ਰਾਫਿਕਸ ਮਤਲਬ ਕਿ ਪ੍ਰੋਸੈਸਰ ਠੀਕ ਆ, ਫਾਸਟ ਹੈਗਾ, ਬਟ ਇੰਨਾ ਜ਼ਿਆਦਾ ਫਾਸਟ ਨਹੀਂ ਹੈਗਾ ਕਿ ਉਹ ਜ਼ਿਆਦਾ ਹੈਵੀ ਟਾਸਕ ਚੱਲ ਸਕੇ, ਜਿਵੇਂ ਕਿ ਐਡੀਟਿੰਗ ਜਾਂ ਗੇਮਿੰਗ। ਨਾਰਮਲ ਜੀ ਯੂਸੇਜ ਵਾਸਤੇ ਸ਼ੋਰ। ਫਿਰ ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲੇ KNF। ਹੁਣ ਨਾਰਮਲ ਜੀ ਗੱਲ ਆ, ਤੁਸੀਂ ਸਮਝ ਚੁੱਕੇ ਹੋਵੋਗੇ ਵੈਸੇ ਤਾਂ। KNF ਦੋਨਾਂ ਨੂੰ ਮਿਲਾ ਕੇ ਬਣਦਾ। ਇਹਦਾ ਕੀ ਮਤਲਬ ਹੈਗਾ, ਜਿਵੇਂ ਕਿ ਓਵਰਕਲੌਕ ਏਬਲ ਆ ਬਟ ਨੋ ਇੰਟੀਗ੍ਰੇਟਿਡ। ਸਮਝੇ? ਓਵਰਕਲੌਕ ਕਰ ਸਕਦੇ ਆ ਤੁਸੀਂ, ਜਿਵੇਂ ਹੁਣ ਓਵਰਕਲੌਕ 2.3 GHz ਤੁਹਾਡਾ ਬੇਸ ਆ, ਬੇਸ ਤੋਂ ਤੁਸੀਂ 3.2 3.5 ਜਾਂ 4 whatever ਡਿਪੈਂਡਿੰਗ ਕਿ ਤੁਹਾਡੀ ਪਾਵਰ ਸਪਲਾਈ ਕਿੱਦਾਂ ਦੀ ਹੈਗੀ ਆ, ਪਲੱਸ
ਕਿੰਨਾ ਕੁ ਜ਼ਿਆਦਾ ਤੁਸੀਂ ਪੁਸ਼ ਕਰ ਸਕਦੇ ਆ ਤੇ ਕਿੰਨਾ ਕੁ ਜ਼ਿਆਦਾ ਐਕਚੁਅਲ 'ਚ ਪੁਸ਼ ਹੋ ਸਕਦਾ। ਅੱਗ ਨਾ ਲਾ ਦਿਓ। ਹੁਣ ਜੇਕਰ ਤੁਸੀਂ KF ਲੈਂਦੇ ਆ ਫਿਰ ਮਤਲਬ ਕਿ ਤੁਸੀਂ ਮਨੀ ਸੇਵ ਕਰ ਸਕਦੇ ਆ ਲਿਟਲ ਬਿਟ। ਆਪਣੇ ਕੋਲੇ ਆ ਜਾਂਦਾ ਕਿ ਜੇਕਰ ਕੋਈ ਲੈਟਰ ਹੈ ਹੀ ਨਹੀਂ, ਐਗਜ਼ਾਮਪਲ i7 13900 ਸਿਰਫ ਐਗਜ਼ਾਮਪਲ ਆ, ਓਨਲੀ ਐਗਜ਼ਾਮਪਲ। I don't know if this exists. ਐਗਜ਼ਾਮਪਲ ਬੇਸ ਮਾਡਲ। ਜੇ ਤੁਹਾਡੇ ਫਰੈਂਡ ਕੋਲੇ ਕੋਈ ਪ੍ਰੋਸੈਸਰ ਹੈਗਾ ਜਿਹਦੇ ਵਿੱਚ ਕੋਈ ਵੀ ਲੈਟਰ ਨਹੀਂ ਲਿਖਿਆ, ਤੁਸੀਂ ਉਹਨੂੰ ਰੱਜ ਕੇ ਰੋਸਟ ਕਰ ਸਕਦੇ ਆ, ਕਿਉਂਕਿ ਫਿਰ ਨਾ ਤੇਰੇ ਕੋਲ ਗੇਮ ਚੱਲਣੀ, ਨਾ ਤੇਰੇ ਕੋਲ ਕੋਈ ਮਤਲਬ ਐਡੀਟਿੰਗ ਸੌਫਟਵੇਅਰ ਚੱਲਣਾ, ਸ਼ਿਕੂ ਚੱਲਣਾ ਉੱਤੇ ਚੱਲ ਜਾਏਗਾ ਨਾ। ਇਹ ਤਾਂ ਆਪਣੇ ਕੋਲੇ ਹੋ ਗਿਆ ਹਾਈਐਸਟ ਪਰਫਾਰਮੈਂਸ। ਕਈ ਵਾਰੀ S ਵੀ ਆ ਜਾਂਦਾ, S ਦਾ ਮਤਲਬ ਹੈਗਾ ਸਪੈਸ਼ਲ ਐਡੀਸ਼ਨ। T ਹੈਗਾ ਜੀ ਪਾਵਰ ਆਪਟੀਮਾਈਜ਼ਡ। ਹੁਣ ਜੇਕਰ ਤੁਹਾਡੇ ਕੋਲੇ ਲੈਪਟਾਪ ਆ ਮੇਰੇ ਵਾਂਗੂ, ਜਿਵੇਂ ਤੁਸੀਂ ਹੁਣ ਦੇਖਿਆ ਹੀ ਸੀਗਾ, ਮੇਰੇ ਕੋਲੇ i7 11800H ਆ। ਇਹਦਾ ਕੀ ਮਤਲਬ ਆ ਉਹਦੇ ਬਾਰੇ ਗੱਲ ਕਰਦੇ ਹਾਂ। ਹੁਣ ਤੁਹਾਨੂੰ i7 ਦਾ ਪਤਾ ਲੱਗ ਗਿਆ, 11th ਜਨਰੇਸ਼ਨ ਆ, ਉਹ ਵੀ ਪਤਾ ਲੱਗ ਗਿਆ। 800 ਦਾ ਵੀ ਪਤਾ ਲੱਗ ਗਿਆ, ਮਿਡ ਰੇਂਜ ਆ, ਮਤਲਬ ਕਹਿ ਸਕਦੇ ਹਾਂ ਜਾਂ ਮਿਡ ਰੇਂਜ ਆ। ਫਿਰ ਹੁਣ H ਦਾ ਕੀ ਮਤਲਬ ਆ, ਉਹਦੇ ਬਾਰੇ ਕਰਦੇ ਹਾਂ ਗੱਲ। ਹੁਣ H ਦੇ ਵਿੱਚ HX ਆ ਜਾਂਦਾ, ਕੱਲਾ H ਵੀ ਹੁੰਦਾ, HK ਵੀ ਹੁੰਦਾ। ਉਹਦੇ ਵਿੱਚ ਆਪਣੇ ਕੋਲੇ ਜਿਵੇਂ ਇਹ ਹੋ ਗਿਆ ਹਾਈਐਸਟ ਪਰਫਾਰਮੈਂਸ, ਤੇ HK ਆ ਜਿਹੜਾ ਉਹਦਾ ਵੀ ਆਲਮੋਸਟ ਸੇਮ ਹੈ ਕਿ ਉਹਦੇ ਵਿੱਚ ਤੁਸੀਂ ਥੋੜੇ ਓਵਰਕਲੌਕ ਵਗੈਰਾ ਕਰ ਸਕਦੇ ਆ। HX ਨੂੰ ਵੀ ਕਰ ਸਕਦੇ ਆ, ਬਟ ਆਲਮੋਸਟ ਸੇਮ ਹੀ ਗਿਣਿਆ ਜਾਂਦਾ ਇਹ। ਤੇ ਫਿਰ ਉਸ ਤੋਂ ਬਾਅਦ ਆ ਜਾਂਦਾ ਜੀ P ਹੁੰਦਾ ਪਰਫਾਰਮੈਂਸ ਆਪਟੀਮਾਈਜ਼ਡ ਫॉर ਨਾਰਮਲ ਦੀ ਗੱਲ ਆ ਲੈਪਟਾਪਸ। ਫਿਰ ਆ ਜਾਂਦਾ ਜੀ U ਪਾਵਰ U ਆ ਜਾਂਦਾ ਜੀ, ਫਿਰ ਪਾਵਰ ਐਫੀਸ਼ੀਐਂਟ। ਫਿਰ ਉਸ ਤੋਂ ਬਾਅਦ ਲਾਸਟ ਤੇ ਆਪਣੇ ਕੋਲੇ ਆ ਜਾਂਦਾ Y ਐਕਸਟ੍ਰੀਮ ਪਾਵਰ ਐਫੀਸ਼ੀਐਂਟ ਹੁੰਦਾ। ਇਹ ਸੀਗਾ ਇੰਟਲ ਦੇ ਪ੍ਰੋਸੈਸਰਸ ਦੀ ਨੇਮਿੰਗ ਸਕੀਮ। ਫਿਰ ਅੱਗੇ ਆਪਣੇ ਕੋਲੇ ਨਾਰਮਲ ਜੀ ਗੱਲ ਆ, ਆਪਣੇ ਕੋਲੇ AMD ਦਾ ਆਪਸ਼ਨ ਆ ਜਾਂਦਾ। ਹੁਣ AMD ਦੇ ਵਿੱਚ ਨੇਮਿੰਗ ਸਕੀਮ ਥੋੜੀ ਜਿਹੀ ਡਿਫਰੈਂਟ ਆ, ਇੰਨੀ ਖਾਸ ਨਹੀਂ, ਥੋੜੀ ਬਹੁਤੀ ਡਿਫਰੈਂਟ ਆ। ਹੁਣ ਫਿਰ ਤੁਹਾਡਾ ਕੁਐਸਚਨ ਹੋਊਗਾ ਕਿ ਫਿਰ ਇੰਟਲ ਜ਼ਿਆਦਾ ਵਧੀਆ ਕਿ AMD? ਇਹਦਾ ਆਨਸਰ ਆਪਾਂ ਐਂਡ ਤੇ ਦੇਵਾਂਗੇ। ਫਿਰ ਅੱਛਾ AMD ਦੀ ਨੇਮਿੰਗ ਸਕੀਮ, ਹੁਣ ਇਹਦੇ ਵਿੱਚ ਆਪਣੇ ਕੋਲ ਐਗਜ਼ਾਮਪਲ ਆਪਾਂ ਲੈ ਲਾਂਗੇ Ryzen 7 7800X, ਆਪਾਂ ਇਹ ਨਾਮ ਰੱਖ ਲੈਂਦੇ ਆ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਹੁਣ ਨਾਰਮਲ ਜੀ ਗੱਲ ਆ, ਆਪਣੇ ਕੋਲੇ Ryzen 7 ਆ ਗਿਆ। ਇਹਦੇ ਵਿੱਚ ਆਪਣੇ ਕੋਲੇ 3, 5, 7 and 9। ਹੁਣ ਸੇਮ ਜਿਵੇਂ ਆਪਣੇ ਕੋਲੇ ਇੱਧਰ ਸੀਗਾ ਉਸੇ ਤਰੀਕੇ ਨਾਲ 3 ਹੋ ਗਿਆ ਜਮਾਂ ਬੇਸ, ਇਹ ਆਪਣੇ ਕੋਲੇ 5 ਆ ਗਿਆ ਮਿਡ। ਇਹ ਦੋਨੋਂ ਅਸਲ ਦੇ ਵਿੱਚ ਹਾਈ ਕੈਟੇਗਰੀ ਦੇ ਵਿੱਚ ਆ ਜਾਂਦੇ ਆ, ਤੇ ਜਿਹੜਾ ਹੈਗਾ 9 ਉਹ ਆ ਜਾਂਦਾ ਹਾਈਐਸਟ। ਫਿਰ ਇਹਨਾਂ ਦੀ ਗੱਲ ਆਉਂਦੀ ਆ ਕਿ ਇਹ ਚਲੋ ਆਹ ਪਾਰਟ ਕੰਪਲੀਟ ਹੋ ਗਿਆ, ਹੁਣ ਇਸ ਪਾਰਟ ਦੀ ਗੱਲ ਆ ਜਾਂਦੀ ਹੈ। ਇਹਦੇ ਵਿੱਚ ਹੁਣ ਆਪਣੇ ਕੋਲੇ ਆ ਗਿਆ ਸਭ ਤੋਂ ਪਹਿਲਾਂ ਆਉਂਦਾ 7 ਹੋ ਗਈ ਇਹਦੀ ਜਨਰੇਸ਼ਨ। ਜਿਵੇਂ ਹੁਣ ਆਪਾਂ ਐਗਜ਼ਾਮਪਲ ਲੈ ਲਈਏ, ਇੱਥੇ ਆ ਗਿਆ 5600X ਜਾਂ 7800X whatever, ਤੇ ਫਿਰ ਨਾਰਮਲ ਜੀ ਗੱਲ ਆ ਹਾਇਰ ਦ ਬੈਟਰ। ਫਿਰ ਉਸ ਤੋਂ ਬਾਅਦ ਅੱਗੇ ਆ ਜਾਂਦਾ ਆਪਣੇ ਕੋਲੇ ਨੰਬਰ 8 ਕੀ ਕਹਿੰਦਾ ਜੀ, ਇਹ ਆ ਗਈ ਪਰਫਾਰਮੈਂਸ ਆ ਜਾਂਦੀ ਹੈ, ਜਿਵੇਂ ਰੇਂਜ 300 ਤੋਂ ਲੈ ਕੇ 7800 ਇਹਦੀ ਰੇਂਜ ਆ। ਜਿੰਨੀ ਹਾਈ ਜਾਊਗੀ ਉਨੀ ਜ਼ਿਆਦਾ ਵਧੀਆ ਹੋਊਗੀ, ਨਾਰਮਲ ਜੀ ਗੱਲ ਆ। ਫਿਰ ਉਸ ਤੋਂ ਬਾਅਦ ਲਾਸਟ ਤੇ ਆਪਣੇ ਕੋਲੇ ਆ ਜਾਂਦਾ 00 ਵੇਰੀਐਂਟ। ਜਿਵੇਂ ਲੋਕੀ ਦੇ ਵਿੱਚ ਵੇਰੀਐਂਟ ਸੀਗੇ ਨਾ ਸਾਰੇ ਅਲੱਗ-ਅਲੱਗ, ਉਸੇ ਤਰੀਕੇ ਨਾਲ ਵੇਰੀਐਂਟ। ਫਿਰ ਇੱਥੇ ਹੁਣ 00 ਜਿਹੜਾ ਆ ਗਿਆ ਉਹ ਆ ਗਿਆ ਸਟੈਂਡਰਡ, ਬੋਲਟ ਨਹੀਂ। 50 ਆ ਜਾਂਦਾ ਸਲਾਈਟਲੀ ਬੈਟਰ। ਹੁਣ ਇਹਦੇ ਵਿੱਚ ਆਪਣੇ ਕੋਲੇ ਜੇ ਆਪਾਂ ਇੰਸਟੈਂਸ ਦੀ ਗੱਲ ਕਰੀਏ, ਬੇਸਿਕਲੀ ਐਗਜ਼ਾਮਪਲਸ, ਇਹਦੇ ਵਿੱਚ ਆਪਣੇ ਕੋਲੇ ਜਿਵੇਂ ਆ ਜਾਂਦਾ 7900X ਆ ਗਿਆ ਜਾਂ ਫਿਰ 7950X ਆ ਗਿਆ, ਯੂ ਗੈਟ ਦ ਡੀਲ। ਫਿਰ ਲਾਸਟ ਤੇ ਆ ਜਾਂਦਾ X ਕਾਦੇ ਬਾਰੇ ਆ? X ਦਾ ਮਤਲਬ ਕਿ ਓਵਰਕਲੌਕੇਬਲ ਐਂਡ ਬੈਟਰ ਪਰਫਾਰਮੈਂਸ। ਫਿਰ ਆਪਣੇ ਕੋਲ ਇਹਦੇ ਵਿੱਚ G ਆ ਜਾਂਦਾ ਜੀ, ਇੰਟੀਗ੍ਰੇਟਿਡ ਗ੍ਰਾਫਿਕਸ, ਐਗਜ਼ਾਮਪਲ 5600G। ਉਸੇ ਤਰੀਕੇ ਨਾਲ ਫਿਰ ਆਪਣੇ ਕੋਲੇ ਹੁਣ ਜੇ ਲੈਪਟਾਪਸ ਦੀ ਗੱਲ ਕਰੀਏ, ਫਿਰ ਲੈਪਟਾਪਸ ਦੇ ਵਿੱਚ ਆ ਜਾਂਦਾ U, ਇਹ ਆ ਗਿਆ ਲੋ ਪਾਵਰ ਲੈਪਟਾਪਸ। ਤੇ ਫਿਰ ਅੱਗੇ ਆਪਣੇ ਕੋਲੇ H and HS ਆ ਜਾਂਦੇ ਆਪਸ਼ਨ, ਜਿਵੇਂ ਇਹਦੇ ਵਿੱਚ ਫਿਰ ਨਾਰਮਲ ਜੀ ਗੱਲ ਆ ਹਾਈ ਪਰਫਾਰਮੈਂਸ, ਮਤਲਬ ਕਿ 3D ਬਲੈਂਡਿੰਗ ਵਗੈਰਾ ਕਰਨੀ ਆ, ਉਹ ਇਹ ਵਾਲੇ ਪ੍ਰੋਸੈਸਰਸ ਲੈ ਸਕਦੇ ਆ ਜਦੋਂ ਇੱਥੇ ਲੱਗ ਜਾਂਦਾ ਨਾਲ 3D। ਹੁਣ ਵੈਸੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਉਹਦਾ ਕੀ ਮਤਲਬ ਆ। 3D ਇੱਥੇ ਜਦੋਂ ਆ ਜਾਂਦਾ, ਇਹਦਾ ਬੇਸਿਕਲੀ ਮਤਲਬ ਹੈਗਾ ਕਿ ਜੀ ਆਪਾਂ ਨੂੰ ਮੋਰ ਕੈਸ਼ ਮਿਲ ਜਾਂਦਾ, ਕੈਸ਼ੇ ਵਟਐਵਰ ਜੋ ਵੀ ਕਹਿਣਾ ਤੁਸੀਂ ਆਪਦੇ ਡਾਇਲੈਕਟ ਦੇ ਅਕੋਰਡਿੰਗਲੀ ਤੁਸੀਂ ਇਹਨੂੰ ਪ੍ਰੋਨਾਊਂਸ ਕਰ ਸਕਦੇ ਆ। ਇਹ ਮੋਰ ਕੈਸ਼ ਆਪਾਂ ਨੂੰ ਮਿਲ ਜਾਂਦਾ ਜੀ ਰੈਂਡਰਿੰਗ ਐਂਡ ਗੇਮਿੰਗ। ਜਦੋਂ ਕਹਿ ਦਿੰਦੇ ਆ ਕਿ AMD ਜ਼ਿਆਦਾ ਵਧੀਆ, ਇਸੇ ਕਰਕੇ ਕਹਿ ਦਿੰਦੇ ਆ
ਕਿਉਂਕਿ ਇਹਦੇ ਵਿੱਚ ਜਿਹੜੀ ਰੈਂਡਰਿੰਗ ਪਾਵਰ ਹੁੰਦੀ ਆ ਉਹ ਥੋੜੀ ਜ਼ਿਆਦਾ ਹੋ ਜਾਂਦੀ ਹੈ ਕਿਉਂਕਿ ਇਹਦੀ ਕੈਸ਼ ਮੈਮਰੀ ਹੁੰਦੀ ਆ। ਜਿੰਨੀ ਜ਼ਿਆਦਾ ਕੈਸ਼ ਮੈਮਰੀ ਹੋਊਗੀ ਉਨਾ ਜ਼ਿਆਦਾ ਵਧੀਆ ਤੁਹਾਡਾ ਪ੍ਰੋਸੈਸਰ ਕੰਮ ਕਰੂਗਾ। ਹਾਂਜੀ, ਇਹ ਸੀਗਾ Intel and AMD ਦਾ ਨੇਮਿੰਗ ਸਕੀਮ। ਬਹੁਤ ਸਿੰਪਲ ਆ, ਨਾਰਮਲ ਜੀ ਗੱਲ ਆ। ਜੇਕਰ ਤੁਸੀਂ ਹੁਣ ਕੁਐਸਚਨ ਮੇਨ ਆ ਜਾਂਦਾ ਕਿ Intel ਜ਼ਿਆਦਾ ਵਧੀਆ ਕਿ AMD, ਮੇਰੀ ਪਰਸਨਲ ਪ੍ਰੈਫਰੈਂਸ Intel ਹਮੇਸ਼ਾ ਰਹੂਗਾ ਕਿਉਂਕਿ ਮੈਂ ਗੇਮਿੰਗ ਵੀ ਕਰਨੀ ਹੁੰਦੀ ਹੈ ਪਲੱਸ ਮੈਂ ਐਡੀਟਿੰਗ ਵਗੈਰਾ ਵੀ ਕਰਨੀ ਹੁੰਦੀ ਹੈ। ਸੋ Intel ਦੋਨਾਂ ਨੂੰ ਬਹੁਤ ਵਧੀਆ ਹੈਂਡਲ ਕਰਦਾ। AMD ਕੱਲੀ ਗੇਮਿੰਗ ਨੂੰ ਜ਼ਿਆਦਾ ਪ੍ਰੈਫਰ ਕਰਦਾ ਕਿ ਉਹ ਜ਼ਿਆਦਾ ਗੇਮਿੰਗ ਵੱਲ ਧਿਆਨ ਹੁੰਦਾ। ਉਹ ਚੀਜ਼ ਠੀਕ ਆ, ਜੇ ਤੁਸੀਂ ਇਕੱਲੀ ਗੇਮਿੰਗ ਕਰਦੇ ਆ ਫਿਰ ਤੁਸੀਂ ਗੇਮਿੰਗ ਵਾਸਤੇ ਇਕੱਲਾ AMD ਲੈ ਸਕਦੇ ਆ। ਬਟ ਇਨ ਫਿਊਚਰ ਜੇਕਰ ਤੁਸੀਂ ਸੋਚਦੇ ਆ ਕਿ ਵੀਡੀਓ ਐਡੀਟਿੰਗ ਜਾਂ ਫੋਟੋ ਐਡੀਟਿੰਗ ਜਾਂ ਫਿਰ ਬਲੈਂਡਰ ਵਗੈਰਾ ਉਦਾਂ ਦੀਆਂ ਚੀਜ਼ਾਂ ਕਰਨੀਆਂ, 3D ਟਾਸਕਸ ਵਗੈਰਾ ਕਰਨੇ ਆ, ਤੇ ਫਿਰ Intel ਵੱਲ ਜਾਓ ਕਿਉਂਕਿ ਉਹਦੇ ਵਿੱਚ ਜ਼ਿਆਦਾ ਪਰਫਾਰਮੈਂਸ ਆ, ਜ਼ਿਆਦਾ ਰਿਲਾਇਬਲ ਆ, ਤੇ ਮੋਸਟਲੀ ਸੌਫਟਵੇਅਰਸ ਵਗੈਰਾ ਜਿਹੜੇ ਹੈਗੇ ਆ। ਮੇਨ ਰੀਜ਼ਨ ਜਿਹੜਾ ਇਹ ਆ, ਜਿਹੜੇ ਜਿਵੇਂ ਐਡੀਟਿੰਗ ਸੌਫਟਵੇਅਰਸ ਹੋ ਗਏ, ਪ੍ਰੀਮੀਅਰ ਪ੍ਰੋ, ਡਾਵਿੰਚੀ ਰਿਜ਼ੋਲਵ, ਮੈਂ ਡਾਵਿੰਚੀ ਰਿਜ਼ੋਲਵ ਯੂਜ਼ ਕਰਦਾ, ਉਹ ਸਾਰੇ ਜਿਹੜੇ ਸੌਫਟਵੇਅਰਸ ਹੈਗੇ ਆ ਉਹ Intel ਦੇ ਨਾਲ ਜ਼ਿਆਦਾ ਕੰਪੈਟੇਬਲ ਆ, ਜ਼ਿਆਦਾ ਵਧੀਆ ਕੰਮ ਕਰਦੇ ਆ, ਘੱਟ ਕ੍ਰੈਸ਼ਸ ਹੋਣਗੇ। ਤੁਸੀਂ ਗੇਮ ਖੇਡਦੇ ਪਏ ਆ, ਸਪੋਜ਼ ਤੁਸੀਂ ਗੇਮ ਖੇਡਦੇ ਪਏ ਆ, ਕ੍ਰੈਸ਼ ਕਰ ਜਾਂਦੀ ਆ, ਤੁਸੀਂ ਕਿੰਨਾ ਫਰਸਟ੍ਰੇਟ ਹੋਵੋਗੇ ਕਿ ਯਾਰ ਮੈਂ ਸੇਵ ਨਹੀਂ ਕੀਤੀ ਸੀ। ਉਸੇ ਤਰੀਕੇ ਨਾਲ ਜੇ ਤੁਸੀਂ ਵੀਡੀਓ ਐਡਿਟ ਕਰਦੇ ਪਏ ਆ, ਸੇਵ ਨਹੀਂ ਕੀਤੀ, ਮੈਂ ਤਾਂ ਕਹਿੰਦਾ ਵੈਸੇ ਆਟੋ ਸੇਵ ਔਨ ਕਰ ਲੈਣਾ ਚਾਹੀਦਾ ਰਾਈਟ ਵੇ। ਬਟ ਜੇਕਰ ਤੁਸੀਂ ਉਹ ਆਟੋ ਸੇਵ ਤੁਹਾਡਾ ਆਫ ਆ ਤੇ ਤੁਸੀਂ ਸੇਵ ਕਰਨਾ ਭੁੱਲ ਗਏ, ਸੌਫਟਵੇਅਰ ਕ੍ਰੈਸ਼ ਹੋ ਗਿਆ, not a good feeling। ਇਸ ਕਰਕੇ Intel ਬੈਸਟ ਉਹਦੇ ਵਾਸਤੇ। ਹੁਣ ਆਪਾਂ ਅੱਗੇ ਵੀਡੀਓਜ਼ ਲੈ ਕੇ ਆਉਣੀ ਆ ਜੀ ਗ੍ਰਾਫਿਕ ਕਾਰਡ ਬਾਰੇ, ਰੈਮ ਬਾਰੇ, ਪਾਵਰ ਸਪਲਾਈ, ਉਹ ਸਾਰੀਆਂ ਚੀਜ਼ਾਂ ਬਾਰੇ ਆਪਾਂ ਗੱਲ ਕਰਾਂਗੇ। ਸਕਰੀਨਸ ਬਾਰੇ ਗੱਲ ਕਰਾਂਗੇ, ਡਿਸਪਲੇਸ ਵਗੈਰਾ ਸਾਰੀਆਂ ਚੀਜ਼ਾਂ ਗੱਲ ਕਰਾਂਗੇ। ਇਸ ਚੀਜ਼ ਵਾਸਤੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ, ਤੇ ਬਾਕੀ ਅਗਲੀਆਂ ਵੀਡੀਓਜ਼ ਸੂਨ ਆ ਰਹੀਆਂ। ਹੁਣ ਮੈਂ ਕੋਸ਼ਿਸ਼ ਕਰਦਾ ਪਿਆ ਕਿ ਇਸ ਚੈਨਲ ਤੇ ਆਪਾਂ ਜ਼ਿਆਦਾ ਰੈਗੂਲਰ ਹੋ ਸਕੀਏ, ਹਰ ਵੀਕ ਵੀਡੀਓ ਆਊਗੀ, ਤੇ ਕੋਸ਼ਿਸ਼ ਮੇਰੀ ਇਹੀ ਹੈ ਕਿ ਹਰ ਵੀਕ ਵੀਡੀਓ ਆਵੇ। ਬਾਕੀ ਸਬਸਕ੍ਰਾਈਬ ਕਰਕੇ ਮੈਨੂੰ ਇਨਕਰੇਜਮੈਂਟ ਵਗੈਰਾ ਜ਼ਰੂਰ ਦਿਓ ਕਿਉਂਕਿ ਬਹੁਤ ਜ਼ਿਆਦਾ ਹੈਲਪ ਕਰਦਾ। ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਵੀਡੀਓਜ਼ ਵਗੈਰਾ ਕਾਫੀ ਆ ਰਹੀਆਂ। ਸੱਚ ਤੁਸੀਂ ਆ ਦੇਖ ਹੀ ਰਹੇ ਆ ਆਪਾਂ ਨਵੇਂ ਸਟੂਡੀਓ ਦੇ ਵਿੱਚ ਕਾਫੀ ਖਲਾਰਾ ਪਿਆ ਹੋਇਆ। ਆਪਾਂ ਅਗਲੀ ਵੀਡੀਓ ਸੂਨ ਇਨਫ ਲੈ ਕੇ ਆ ਰਹੇ ਹਾਂ ਜਿਹਦੇ ਵਿੱਚ ਮੈਂ ਸਾਰੀ ਗੱਲਬਾਤ ਕਰੂੰਗਾ ਕਿ ਕਿਸ ਹਿਸਾਬ ਨਾਲ ਮੇਰਾ ਸਾਰਾ ਸੈਟਅਪ ਕੀਤਾ ਹੋਇਆ, ਕੇਬਲ ਮੈਨੇਜਮੈਂਟ, ਕਿਹੜੀਆਂ ਲਾਈਟਸ ਆ, ਕਿਹੜਾ ਕੈਮਰਾ, ਲਾਈਟਸ ਦੇਖ ਰਹੇ ਆ ਤੁਸੀਂ, ਨਵੀਆਂ ਲਾਈਟਸ ਆਈਆਂ। ਸੋ ਸਾਰਾ ਕੁਝ ਆਪਾਂ ਐਕਸਪਲੇਨ ਕਰਾਂਗੇ, ਕਿਵੇਂ ਸਾਰਾ ਸਟੂਡੀਓ ਸੈੱਟ ਕਰ ਰਹੇ ਹਾਂ, ਸਾਰਾ ਕੁਝ ਦੱਸੂੰਗਾ। ਸਬਸਕ੍ਰਾਈਬ ਕਰ ਲਓ ਉਸ ਵੀਡੀਓ ਵਾਸਤੇ, ਤੇ ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੰਗਾ, ਸਤਿ ਸ਼੍ਰੀ ਅਕਾਲ, ਰੱਬ ਰਾਖਾ।